तू ठाकुर तुम पै अरदास, जियो पिंड सब तेरी रास। तुम मात पिता हम बारिक तेरे, तुमरी केर पा मैं सुख घनेरे। कोए न जाने तुमरा अंत, ऊंचे ते ऊंचा भगवंत। सगल समग्री तुमर सूतर तारी तुम ते हो, तुमरी गात मित नानक दास। बोलना जी वाहेगुरु, एक ओंकार वाहेगुरु जी की फतेह। श्री भगवती जी सहाय वार, श्री भगवती जी की पातशाही दसवीं। प्रथम भगवती सिमर कह गुरु नानक लई त्याए, फिर अंगद गुर ते अमरदास रामदास होई सहाए। अर्जन हर गोबिंद नू सिमरा श्री हर राय, श्री हर कृष्ण त्याई है जिस जिठै सब दुख जाए। तेग बहादुर सिमरै घर नौ निध आवै ताए, सब थाई होए सहाए दसवां पातशाह। साहिब श्री गुरु गोबिंद सिंह साहिब जी, सब थाई होए सहाए दसां पातशाहियां दी जोत। श्री गुरु ग्रंथ साहिब जी दे पाठ दीदार दा ध्यान धर के बोलो जी वाहे गुरु। पंजा प्यारियां चौहान साहिबजादियां चालियां मुक्तियां, हठियां जपियां तपियां जिन्हां नाम जपिया। वंड छकिया देख चलाई तेग वाही, देख के अंडिट कीता तिना प्यारियां सचियारियां दी कमाई दा ध्यान धर के खालसा जी बोलो जी वाहे गुरु। जिन्हां सिंघां सिंघणियां ने धर्म हेत शीस दिते, बंद बंद कटवाए खोपरियां लुहाइयां चरखड़ियां ते चढ़े, आरिया नाल चराए गए गुरुद्वारियां दी सेवा लई कुर्बानियां कीतियां। धर्म नहीं हारिया सिखी सिदक केसां सुवासां संग निभाया, तिना सिंघां सिंघणियां दी कमाई दा ध्यान धर के खालसा जी बोलो जी वाहे गुरु। पंजां तख्तां सरबत गुरुद्वारियां दा ध्यान धर के बोलो जी वाहे गुरु। प्रथमे सरबत खालसा जी की अरदास है जी, सरबत खालसा जी को वाहे गुरु वाहे गुरु वाहे गुरु चेतावे। चेतावन का सदका सर्ब सुख होवै, जहां जहां खालसा जी साहिब तहां तहां रछिया रियाए, तदेग तेग फतेह बिरद की पैज पंथ की जीत। श्री साहब जी सहाए खालसे जी के बोल बाले बोलो जी वाहे गुरु। सिखा नू सिखी दान केस दान रहत दान बबेक दान विसाह दान परोसा दान दाना सिर दान नाम दान श्री अमृतसर जी के इशनान। चौंकियां झंडे बोंगे जुगो जुग अटल धर्म का जयकार बोलो जी वाहे गुरु। सिखां दा मानीवा
ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਇਤਿਹਾਸਕ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਸਜੇ ਦਰਬਾਰ ਅੰਦਰ ਆਪ ਜੀ ਦੀ ਪਵਿੱਤਰ ਬਾਣੀ ਸੁਖਮਨੀ ਸਾਹਿਬ ਜੀ ਦੇ ਪਾਠ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਹੋਏ ਨੇ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਬਖਸ਼ ਲੈਣੀਆਂ ਅੱਗੇ ਤੋਂ ਸਮਤ ਬਖਸ਼ਣੀ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦੀ ਮਤ ਬੁੱਧ ਪ੍ਰਦਾਨ ਕਰਨਾ ਜੀ ਬਾਣੀ ਦਾ ਭਾਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ ਸੰਗਤਾਂ ਦੀਆਂ ਹਾਜ਼ਰੀਆਂ ਭੇਟਾ ਦਰ ਪ੍ਰਵਾਨ ਕਰਨੀਆਂ ਬਸਤਰ ਅੰਗੀਕਾਰ ਕਰਨੇ ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ ਅੰਮ੍ਰਿਤ ਦੀ ਦਾਤ ਅੰਮ੍ਰਿਤ ਵੇਲੇ ਦੀ ਦਾਤ ਨਿਤਨੇਮ ਦੀਆਂ ਦਾਤਾਂ ਬਖਸ਼ ਕੇ ਕਿਰਤਾਰਥ ਕਰਨਾ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਕਾਰੋਬਾਰਾਂ ਵਿੱਚ ਬਰਕਤਾਂ ਦੇ ਅਰੋਗਤਾ ਦੀਆਂ ਦਾਤਾਂ ਬੱਚਿਆਂ ਨੂੰ ਗੁਰਸਿੱਖੀ ਦੀ ਦਾਤ ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰਨੀਆਂ ਦਤਾਰ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਪਿਛਲਾ ਮਹੀਨਾ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਇਆ ਅੱਜ ਮੱਘਰ ਦਾ ਮਹੀਨਾ ਆਰੰਭ ਹੋਇਆ ਸਮਸਤ ਸੰਸਾਰ ਵਿੱਚ ਸੁੱਖ ਵਰਤਾਉਣਾ ਸਮੂਹ ਨਾਨਕ ਨਾਮ ਲੇਵਾ ਪਰਿਵਾਰਾਂ ਵਿੱਚ ਪਰਿਵਾਰਾਂ ਦੇ ਕਾਰੋਬਾਰਾਂ ਵਿੱਚ ਸਤਿਗੁਰੂ ਚੜ੍ਹਦੀ ਕਲਾ ਬਖਸ਼ਣੀ ਬਾਣੀ ਬਾਣੇ ਦੀ ਪਰਪਕਤਾ ਬਖਸ਼ਣੀ ਸਮਸਤ ਸੰਸਾਰ ਵਿੱਚ ਸੁੱਖ ਵਰਤਾਉਣਾ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਆਪਣੇ ਪਾਵਨ ਹੁਕਮ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ ਸਰਬੱਤ ਦਾ ਭਲਾ ਕਰਨਾ ਸਰਬੱਤ ਦੇ ਕਾਰਜ ਰਾਸ ਕਰਨੇ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇ ਵੰਦ ਹੋਵਣ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਆ ਭਈ ਅਕਾਲ ਕੀ ਸਭ ਸਿੱਖਣ ਕਾ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ
राज करेगा खालसा, खुआर होए सब मिलेंगे, ठीकर फोर दलीस सिर, तेग बहादुर सिकरिया, तेग बहादुर के चलत, है सब जग पे ओ, बोले सो निहार, वाहे गुरु जी का खालसा, वाहे गुरु जी की फतेह। सुरत न सिद्ध, गुरु बिन मुकत न पावे, सुख होटल गुर सेविय, एहनस सहज सुभाए, दर्शन परसे गुरु के, जन्म मरण दुख जाए, जैत सरी महला चौथा, कर पहला चौपदे, एक ओंकार सतगुर प्रसाद, मेरा हियर रतन नाम हर बसिया, गुर हाथ तरियो मेरे माथा, जन्म जन्म के किल बिख दुख उतरे, गुर नाम दियो रिन लाथा, मेरा हियर रतन नाम हर बसिया, गुर हाथ तरियो मेरे माथा, जन्म जन्म के किल बिख दुख उतरे,
ਗੁਰ ਨਾਮ ਦਿਓ ਰਿਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰੈ ਹਰ ਨਾਮ ਦਿਰੜਾਇਆ ਬਿਨ ਨਾਮ ਜੀਵਨ ਬਿਰਥਾ ਰਹਾ ਬਿਨ ਗੁਰ ਮੂੜ ਪਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ ਤਿਨ ਸਾਧੂ ਚਰਨ ਨ ਸੇਵੇ ਕਬਹੂੰ ਤਿਨ ਸਭ ਜਨਮ ਅਕਾਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ ਮੋਹ ਕਹੁ ਕੀ ਜੈ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨ ਨਾਥ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉਂ ਚਾਲੈ ਮਾਰਗ ਪੰਥ ਹਮ ਅੰਧਲੇ ਕਉ ਗੁਰ ਅੰਚਲ ਦੀ ਜੈ ਜਨ ਨਾਨਕ ਚਲੈ ਮਿਲੰਥਾ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉਂ ਚਾਲੈ ਮਾਰਗ ਪੰਥ ਹਮ ਅੰਧਲੇ ਕਉ ਗੁਰ ਅੰਚਲ ਦੀ ਜੈ ਜਨ ਨਾਨਕ ਚਲੈ ਮਿਲੰਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾ ਦਿਵਸ ਮੂਰਤ ਭਲੇ ਜਿਸ ਕਾ ਨਦਰ ਕਰੇ ਨਾਨਕ ਮੰਗੈ ਦਰਸ਼ ਦਾਨ ਕਿਰਪਾ ਕਰੋ ਹਰੇ ਬਾਰੇ ਮਾਂਜ ਮਹੱਲਾ ਪੰਜਵਾਂ ਘਰ ਚੌਥਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਮੰਗਰ ਮਹਾਸੁਹੰਦੀਆਂ ਹਰ ਪੇਰ ਸੰਗ ਬੈਠੜੀਆਂ ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ
तन मन मौली आराम सियो संग साध सही लड़िया साध जनाते बाहरी से रहन अकेलड़िया तिन दुख ना कब हूँ उतर से जम कह वस पढ़िया जिनी रावया प्रभ आपना से दिसन नित खड़िया रतन जवे हर लाल हर कंठ तिना जड़िया नानक बांछ धूड़ तिन प्रभ शरणी दर पढ़िया मंगर प्रभ आराधना बहुड़ न जन मढ़िया मंगर प्रभ आराधना बहुड़ न जन मढ़िया वाहिगुरु जी का खालसा वाहिगुरु जी की फतेह। गुरु दर ते हाजर गुरु सवारे खालसा जी आप जी वडभागे हो जो अठवें पातशाह गुरु हरकृष्ण साहब महाराज जी दे पवित्र अस्थान गुरुद्वारा बंगला साहब जी की यात्रा करदे आ गुरु ग्रंथ साहिब पातशाह महाराज जी दे हजूर अपना जन्म सफला कर रहे हो। अज नानक शाही संमत का यह दसवां महीना आरंभ होया है। मगर का महीना अज आरंभ होया आपा सारिया ने गुरु चरणा विच अरदास कीती है। संसार दे विच सुख वरते समूह नानक नाम देवा परिवारां विच परिवारां दे कारोबारां विच सतगुरु चढ़दी कला बख्शन। बाला साहब जो गुरु हरकृष्ण साहब महाराज जी दे नाम तो मनुखता दी मानवता दी सेवा वास्ते हॉस्पिटल बनना है बड़े लंबे समय तो वो कार्य रुकिया सी। कल 17 तरीक सवेरे 11 बजे कार सेवा आरंभ होनी है। इस सेवा जथेदार बाबा बचन सिंह जी कार सेवा बंगला साहब वालिया नू सौंपी गई है। सो भाई सारिया नू बेनती है कि साढ़े 500 साल मनाउंदिया आओ मनुखता दे मानवता दे भले वास्ते कल्याण वास्ते आपां सारे जतन करिए कि ये हॉस्पिटल आरंभ हो सके। सो इहदे वास्ते वध तो वध दसवंद बाबा जी नूं दिओ। एक जो गुरपुरब वाले दिन तुसीं वेख्या होएगा कि सारा प्रबंध साडा धरिया धराया रह गया
8 ਲੱਖ ਤੋਂ 10 ਲੱਖ ਤੱਕ ਆ ਕੇ ਪ੍ਰਾਣੀਆਂ ਨੇ ਮੱਥਾ ਟੇਕਿਆ। ਸਾਨੂੰ ਇਹ ਨਹੀਂ ਸੀ ਪਤਾ ਕਿ ਸੰਗਤ ਦੇ ਚਰਨ ਪੈਰ ਕਿੱਥੇ ਨੇ। ਮੇਰੇ ਆਪਣੇ ਨਾਲ ਹੋਈ ਬੀਤੀ ਹੈ ਕਿ ਜੇ ਕਿਸੇ ਨੂੰ ਅੰਦਰੋਂ ਦਰਬਾਰ 'ਚੋਂ ਬਾਹਰ ਕੱਢਿਆ ਕਿ ਸਿਰ ਨੰਗਾ ਹੈ, ਸਾਡੇ ਕੋਲ ਪਲਕ ਨਹੀਂ ਸੀ ਕਿ ਅਸੀਂ ਉਹਨੂੰ ਸਿਰ ਢੱਕਣ ਲਈ ਦੇ ਸਕੀਏ, ਕਿਉਂਕਿ ਸਾਡੇ ਪ੍ਰਬੰਧ ਤੋਂ ਬਹੁਤ ਅੱਗੇ ਸੰਗਤ ਦਾ ਇਕੱਠ ਸੀ, ਸੈਲਾਬ ਸੀ। ਸੋ ਦਿੱਲੀ ਕਮੇਟੀ ਨੇ ਫੈਸਲਾ ਕੀਤਾ ਕਿ ਵਲੰਟੀਅਰ ਸੇਵਾਦਾਰ ਗੁਰਦੁਆਰਾ ਬੰਗਲਾ ਸਾਹਿਬ ਦੇ ਨਾਮ ਤੋਂ ਇੱਕ ਜਥਾ ਤਿਆਰ ਕੀਤਾ ਜਾਏ, ਬਕਾਇਦਾ ਕੰਟਰੋਲ ਰੂਮ ਬਣੇ, ਬਾਬਾ ਖੜਕ ਸਿੰਘ ਮਾਰਗ, YMCA ਵਾਲੇ ਮਾਰਗ ਤੋਂ ਡੰਡੇ ਲਾ ਕੇ, ਬੈਰੀਗੇਡ ਲਾ ਕੇ ਸੰਗਤ ਨੂੰ ਰੋਕ ਕੇ ਮੱਥਾ ਟਿਕਾਇਆ ਜਾਏ, ਬਜ਼ੁਰਗਾਂ ਅਤੇ ਬੱਚਿਆਂ ਵਾਸਤੇ ਵੱਖਰਾ ਰਸਤਾ ਦਿੱਤਾ ਜਾਏ ਤਾਂ ਕਿ ਉਹ ਆਸਾਨੀ ਨਾਲ ਮੱਥਾ ਟੇਕ ਸਕਣ। ਔਰ ਹਰ ਇੱਕ ਗੱਜ ਤੋਂ ਬਾਅਦ ਸੇਵਾਦਾਰ ਪ੍ਰੇਮੀ ਖਲੋਤਾ ਹੋਵੇ ਹੱਥ ਜੋੜ ਕੇ ਕਿ ਦੱਸੋ ਜੀ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ। ਬਿਲਕੁਲ ਬਦਲਿਆ ਹੋਇਆ ਇੱਕ ਪ੍ਰਬੰਧ ਆਪਾਂ ਦਈਏ, ਜਿੰਨੇ ਵੀ ਬਜ਼ੁਰਗ ਮਾਤਾਵਾਂ, ਭੈਣ, ਵੀਰ, ਭਾਵੇਂ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਜਿਹਦਾ ਵੀ ਭਰੋਸਾ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਦਰਬਾਰ 'ਤੇ, ਉਹ ਇਸ ਸੇਵਾ ਦੇ ਵਿੱਚ ਆ ਸਕਦਾ ਹੈ। ਬਕਾਇਦਾ ਇਹ ਇਸ ਨੂੰ ਕੰਟੀਨਿਊ ਕੀਤਾ ਜਾਏਗਾ। ਇਸ ਦੇ ਦਿਨ ਨਿਯਤ ਕੀਤੇ ਜਾਣਗੇ ਕਿ ਤੁਹਾਡੀ ਸੇਵਾ ਇਸ ਵਾਰ ਹੋਏਗੀ ਸੋਮਵਾਰ ਜਾਂ ਮੰਗਲਵਾਰ, ਸਵੇਰ ਦੀ ਹੋਏਗੀ, ਸ਼ਾਮ ਦੀ ਹੋਏਗੀ, ਰਾਤ ਦੀ ਹੋਏਗੀ। ਬਕਾਇਦਾ ਇੱਕ ਲਿਖਿਆ ਹੋਏਗਾ ਵਲੰਟੀਅਰ ਸੇਵਾਦਾਰ ਗੁਰਦੁਆਰਾ ਬੰਗਲਾ ਸਾਹਿਬ, ਇਹ ਜੈਕਟ ਹੋਏਗੀ, ਗਲ ਦੇ ਵਿੱਚ ਆਇਡੈਂਟੀ ਕਾਰਡ ਹੋਏਗਾ, ਇੱਕ ਯੂਨੀਕ ਨੰਬਰ ਹੋਏਗਾ ਉਹਦੇ ਉੱਤੇ ਜਿੱਥੋਂ ਪਹਿਚਾਣ ਹੋਏਗੀ ਕਿ ਸੇਵਾਦਾਰ ਕੌਣ ਹੈ, ਟੈਲੀਫੋਨ ਨੰਬਰ, ਐਡਰੈਸ ਕੀ ਹੈ। ਆਓ ਆਪਾਂ ਨੁਕਤਾਚੀਨੀ ਕਰਨ ਦੀ ਥਾਂ 'ਤੇ ਆਪਾਂ ਸੇਵਾ ਵਾਲੇ ਪਾਸੇ ਤੁਰੀਏ ਤਾਂ ਕਿ ਸਰੋਵਰ ਸਾਹਿਬ ਦਾ ਅਦਬ ਸਨਮਾਨ ਬਣੇ, ਸਤਿਗੁਰੂ ਦੇ ਪਾਵਨ ਦਰਬਾਰ ਦਾ ਅਦਬ ਸਨਮਾਨ ਆਪਾਂ ਕਰ ਸਕੀਏ। ਆਪਾਂ ਉਸ ਰਸਤੇ ਨਾ ਜਾਈਏ ਕਿ ਕੋਈ ਗਲਤੀ ਕਰੇ ਅਸੀਂ ਮੂਵੀ ਬਣਾਈਏ, ਇੱਦਾਂ ਦਾ ਸੁਭਾਅ ਆਪਣਾ ਨਾ ਬਣਾਈਏ। ਆਓ ਸਾਰੇ ਰਲ ਮਿਲ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਇਸ ਘਰ ਦੀ ਸੇਵਾ ਨੂੰ ਸਮਰਪਿਤ ਹੋ ਜਾਈਏ। ਆਪਣੇ ਨਾਮ ਲਿਖਾਓ ਤਾਂ ਕਿ ਬਕਾਇਦਾ ਫਾਰਮ ਭਰ ਕੇ ਆਈ ਕਾਰਡ ਇਸ਼ੂ ਹੋ ਸਕਣ, ਔਰ ਆਪਾਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਸ ਪ੍ਰਬੰਧ ਨੂੰ, ਇਸ ਨਿਜ਼ਾਮ ਨੂੰ ਲਾਗੂ ਕਰ ਸਕੀਏ। ਅਗਲੇ ਸਮੇਂ ਵਾਸਤੇ ਆਪ ਜੀ ਭਾਈ ਸਤਨਾਮ ਸਿੰਘ ਜੀ ਦੇ ਜੱਥੇ ਪਾਸੋਂ ਆਸਾ ਕੀ ਵਾਰ ਦੇ ਕੀਰਤਨ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।